ਬੜੀ ਬੇਸਿਕ ਗੱਲ ਤੋਂ ਬੇਸਿਕ ਕੁਐਸਚਨ ਤੋਂ ਸ਼ੁਰੂ ਕਰਾਂਗੇ ਵਟ ਇਜ਼ ਡਿਸਪਲਿਨ So discipline is teaching children how to control their behavior. ਜਦੋਂ ਪਨਿਸ਼ ਕਰਦੇ ਆ ਆਪਾਂ ਝਟਕੇ ਮਾਰਦੇ ਆ ਕੁੱਟਦੇ ਆ ਜਾਂ ਉਹਨਾਂ ਨੂੰ ਕਹਿੰਦੇ ਆ ਫਲਾਣੇ ਦੇ ਨਿਆਣੇ ਕਿੰਨੇ ਚੰਗੇ ਆ ਕੰਪੈਰੀਜ਼ਨ very dangerous to the mind ਤੇ ਫਿਰ ਇਹ ਦਿਮਾਗ 'ਚ ਫਰਕ ਪੈ ਜਾਂਦਾ ਆ ਹਰਪ੍ਰੀਤ ਕਈ ਵਾਰੀ ਪੇਰੈਂਟਸ ਜਾਣੇ ਅਣਜਾਣੇ ਦੇ ਵਿੱਚ ਜਾਣ ਬੁੱਝ ਕੇ ਤਾਂ ਚਲੋ ਪੇਰੈਂਟਸ ਕਦੇ ਵੀ ਮਾੜਾ ਨਹੀਂ ਕਰਨਗੇ ਆਪਣੇ ਬੱਚਿਆਂ ਦਾ ਲੇਕਿਨ ਅਨਨੋਇੰਗਲੀ ਕੀ ਇਹ ਗੱਲ ਸਹੀ ਹੈ ਕਿ ਬੱਚਿਆਂ ਦੇ ਵਿੱਚ ਬੈਡ ਬਿਹੇਵੀਅਰ ਜਿਹੜਾ ਹੈਗਾ ਉਹਨੂੰ ਇਨਕਰੇਜ ਕਰ ਦਿੰਦੇ ਨੇ ਉਹਨਾਂ ਨੂੰ ਜ਼ਿੰਮੇਵਾਰੀ ਨਹੀਂ ਲੈਣੀ ਆਉਂਦੀਆਂ ਅਤੇ ਜਦੋਂ ਉਹ ਕੋਈ ਗਲਤ ਕੰਮ ਕਰਦੇ ਆ ਉਹਨਾਂ ਨੂੰ ਆਪਦੀ ਜ਼ਿੰਮੇਵਾਰੀ ਉਹ 'ਚ ਨਹੀਂ ਲੈਣੀ ਆਉਂਦੀ ਨਾ ਉਹ ਆਪਣੇ ਪੇਰੈਂਟਸ ਨੂੰ ਰਿਸਪੈਕਟ ਕਰਦੇ ਆ ਨਾ ਉਹਨਾਂ ਨੂੰ ਆਪਣੇ ਪੇਰੈਂਟਸ ਯਕੀਨ ਆ ਤਾਂ ਉਹ ਕੁਛ ਕਰ ਸਕਦੇ ਆ ਹਰਪ੍ਰੀਤ ਇੱਕ ਹੋਰ ਬੜਾ ਵੱਡਾ ਮਸਲਾ ਜਿਹੜਾ ਅੱਜ ਕੱਲ੍ਹ ਆਉਂਦਾ ਪੇਰੈਂਟਸ ਨੂੰ ਬੱਚੇ ਐਂਡ ਸੋਸ਼ਲ ਮੀਡੀਆ ਉੱਥੇ ਡਿਸਿਪਲਿਨ ਬਹੁਤ ਹਾਰਡ ਹੋ ਜਾਂਦਾ ਉੱਥੇ ਪੇਰੈਂਟਸ ਨੂੰ ਕੀ ਕਰਨਾ ਚਾਹੀਦਾ ਹਰ ਪੱਖ ਨੂੰ ਮਿਲਦੀ ਹੈ ਆਵਾਜ਼ ਹੁੰਦਾ ਹੈ ਰੋਸ਼ਨੀ ਦਾ ਹਰਪ੍ਰੀਤ ਡਿਸਿਪਲਿਨ ਦੀ ਗੱਲ ਕਰ ਰਹੇ ਹਾਂ ਹੈ ਨਾ ਯੈਸ ਪੇਰੈਂਟਸ ਦੀ ਹਰ ਪੇਰੈਂਟਸ ਚਾਹੁੰਦਾ ਹੁੰਦਾ ਵੀ ਮੇਰਾ ਬੱਚਾ ਡਿਸਿਪਲਿਨਡ ਹੋਵੇ ਕੋਈ ਨਹੀਂ ਚਾਹੁੰਦਾ ਮੇਰਾ ਬੱਚਾ ਰੋਵੇ ਮੇਰਾ ਬੱਚਾ ਮੇਰੀ ਗੱਲ ਨਾ ਮੰਨੇ ਮੇਰਾ ਬੱਚਾ ਟੈਂਟਰਮਸ ਸ਼ੋ ਕਰੇ ਅਤੇ ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਪੇਰੈਂਟਸ ਲਈ ਚੈਲੰਜਸ ਵੀ ਵੱਖਰੇ ਵੱਖਰੇ ਹੁੰਦੇ ਨੇ ਬੜੀ ਬੇਸਿਕ ਗੱਲ ਤੋਂ ਬੇਸਿਕ ਕੁਐਸਚਨ ਤੋਂ ਸ਼ੁਰੂ ਕਰਾਂਗੇ ਵਟ ਇਜ਼ ਡਿਸਿਪਲਿਨ ਡਿਸਿਪਲਿਨ ਇਜ਼ ਗਾਈਡੈਂਸ ਡਿਸਿਪਲਿਨ ਇਹ ਹੁੰਦਾ ਆਪਾਂ ਨਿਆਣੇ ਨੂੰ ਕਿੱਦਾਂ ਗਾਈਡ ਕਰਦੇ ਹਾਂ ਉਹਨਾਂ 'ਤੇ ਲਿਮਿਟ ਕਿੱਦਾਂ ਸੈੱਟ ਕਰਦੇ ਹਾਂ ਅਤੇ ਜੇ ਉਹ ਕੋਈ ਗਲਤ ਕੰਮ ਕਰਦੇ ਆ ਉਹਨਾਂ ਦਾ ਕੌਨਸੀਕੁਐਂਸ ਕੀ ਆ ਸਮਟਾਈਮਸ ਪੇਰੈਂਟਸ ਕਹਿ ਦਿੰਦੇ ਆ ਚੱਲ ਕੋਈ ਨਾ ਨਿਆਣੇ ਆ ਬੜੇ ਹੋ ਕੇ ਜ਼ਿੰਮੇਵਾਰੀਆਂ ਪੈ ਜਾਣੀਆਂ ਰਾਈਟ ਪਰ ਫਿਰ ਨਿਆਣੇ ਬੜੇ ਹੋ ਕੇ ਉਹਨਾਂ ਨੂੰ ਜ਼ਿੰਮੇਵਾਰੀ ਲੈਣੀ ਨਹੀਂ ਆਉਂਦੀ ਰਾਈਟ ਅਤੇ ਜੇ ਆਪਾਂ ਜ਼ੋਰ ਨਾਲ ਡਿਸਿਪਲਿਨ ਕਰਦੇ ਹਾਂ ਮੋਰ ਪਨਿਸ਼ਮੈਂਟ ਫਿਰ ਨਿਆਣੇ ਫੀਅਰ 'ਚ ਰਹਿੰਦੇ ਆ ਡਰ 'ਚ ਰਹਿੰਦੇ ਆ ਉਹ ਬੜੇ ਹੋ ਕੇ ਆਪਣੇ ਆਪ ਲਈ ਬੋਲ ਨਹੀਂ ਸਕਦੇ ਰਾਈਟ ਸੋ ਡਿਸਿਪਲਿਨ ਇਜ਼ ਟੀਚਿੰਗ ਚਿਲਡਰਨ ਹਾਊ ਟੂ ਕੰਟਰੋਲ ਦੇਅਰ ਬਿਹੇਵੀਅਰ ਆਪਾਂ ਇਹ ਚਾਹੁੰਦੇ ਆ that ਉਹ ਬੜੇ ਹੋ ਕੇ ਆਪਣਾ ਬਿਹੇਵੀਅਰ ਆਪਣੇ ਇਮੋਸ਼ਨ ਉਹ ਆਪ ਕੰਟਰੋਲ ਕਰ ਸਕਦੇ ਆ ਰਾਈਟ ਪਰ ਜਿਹੜਾ ਪਨਿਸ਼ਮੈਂਟ ਹੁੰਦਾ ਇਟਸ ਵੈਰੀ ਡਿਫਰੈਂਟ ਜੇ ਹੁਣ ਆਪਾਂ ਪੰਜਾਬੀ 'ਚ ਪਨਿਸ਼ਮੈਂਟ ਦੀ ਸੋਚਦੇ ਹਾਂ ਉਹਦਾ ਵਰਡ ਕੀ ਆ ਸਜ਼ਾ ਹੁਣ ਆਪਾਂ ਆਪਣੇ ਨਿਆਣੇ ਨੂੰ ਸਜ਼ਾ ਦੇਣਾ ਚਾਹੁੰਦੇ ਹਾਂ ਆਫ ਕੋਰਸ ਨਾਟ ਸੋ ਸਜ਼ਾ ਇਹ ਹੁੰਦੀ ਆ that ਆਪਾਂ ਨਿਆਣਿਆਂ ਨੂੰ ਕੰਟਰੋਲ ਕਰਦੇ ਹਾਂ ਪਰ ਉਹਨਾਂ ਨੂੰ ਸਿਖਾਲਦੇ ਨਹੀਂ ਆਪਣੇ ਆਪ ਨੂੰ ਕਿੱਦਾਂ ਕੰਟਰੋਲ ਕਰਨਾ ਕਿਉਂਕਿ ਕਈ ਵਾਰੀ ਹਰਪ੍ਰੀਤ ਪੇਰੈਂਟਸ ਇਹ ਸੋਚ ਲੈਂਦੇ ਆ ਵੀ ਬੱਚੇ ਨੂੰ ਡਿਸਿਪਲਿਨ ਕਰਨਾ ਤਾਂ ਇਹਨੂੰ ਪਨਿਸ਼ ਕਰ ਦਿਓ ਇਹਨੇ ਕੋਈ ਚੀਜ਼ ਕੀਤੀ ਇਹਨੇ ਕੋਈ ਮੇਰੀ ਗੱਲ ਨਹੀਂ ਮੰਨੀ ਇਹਨੂੰ ਪਨਿਸ਼ ਕਰ ਦਿਓ ਸੋ ਸਹੀ ਨਹੀਂ ਹੈ ਤਰੀਕਾ ਨੋ ਬਿਕਾਜ਼ ਫਿਰ ਕੁਐਸਚਨ ਇਹ ਆ ਤੁਸੀਂ ਉਹਨਾਂ ਨੂੰ ਸਿਖਾਲਿਆ ਕੀ ਆ ਪਨਿਸ਼ ਕਰਕੇ ਜਦੋਂ ਆਪਾਂ ਡਿਸਿਪਲਿਨ ਕਰਦੇ ਹਾਂ ਆਪਾਂ ਉਹਨਾਂ ਨੂੰ ਨਵਾਂ ਤਰੀਕਾ ਦਿੰਦੇ ਹਾਂ that ਨਹੀਂ ਇੱਦਾਂ ਨਹੀਂ ਇੱਦਾਂ ਕਰਨੀ ਆ ਅਤੇ ਜੇ ਤੁਸੀਂ ਗਲਤ ਕਰਦੇ ਆ ਫਿਰ ਇੱਦਾਂ ਹੋਣੀ ਆ ਰਾਈਟ ਸੋ ਦੇਅਰਜ਼ ਅ ਕੌਨਸੀਕੁਐਂਸ ਜਦੋਂ ਪਨਿਸ਼ ਕਰਦੇ ਆ ਆਪਾਂ ਝਟਕੇ ਮਾਰਦੇ ਆ ਕੁੱਟਦੇ ਆ ਜਾਂ ਉਹਨਾਂ ਨੂੰ ਕਹਿੰਦੇ ਆ ਫਲਾਣੇ ਦੇ ਨਿਆਣੇ ਕਿੰਨੇ ਚੰਗੇ ਆ ਕੰਪੈਰੀਜ਼ਨ very dangerous to the mind ਅਤੇ ਫਿਰ ਇਹ ਦਿਮਾਗ 'ਚ ਫਰਕ ਪੈ ਜਾਂਦਾ ਆ ਬ੍ਰੇਨ ਡਿਵੈਲਪਮੈਂਟ ਚੇਂਜਸ ਐਂਡ ਨਿਆਣੇ ਇੱਦਾਂ ਸੋਚਣ ਲੱਗ ਜਾਂਦੇ ਆ ਇਮੈਜਿਨ ਛੋਟਾ ਜਿਹਾ ਨਿਆਣਾ ਈਵਨ ਲਾਈਕ 8 years old that punishment ਤੋਂ ਬਾਅਦ I am bad ਮੈਂ ਬੈਡ ਆ ਮੈਂ ਚੰਗਾ ਪਰਸਨ ਨਹੀਂ ਹੈਗਾ ਪਰ ਜਦੋਂ ਤੁਸੀਂ ਡਿਸਿਪਲਿਨ ਕਰਦੇ ਆ ਆਪਾਂ ਇਹ ਚਾਹੁੰਦੇ ਤੇ ਨਿਆਣੇ ਸੋਚੂ ਕਿ ਮੈਂ ਚੰਗਾ ਆ ਪਰ ਮੇਰੇ ਤੋਂ ਗਲਤੀ ਹੋ ਗਈ ਇਹ ਗਲਤੀ ਫਿਕਸ ਹੋ ਸਕਦੀ ਆ ਸੋ ਐਜ਼ ਪੇਰੈਂਟਸ ਆਪਾਂ ਇਹੀ ਚਾਹੁੰਦੇ ਆ that ਨਿਆਣੇ ਬੜੇ ਹੋ ਕੇ ਇਹ ਅੰਦਰਲੀ ਆਵਾਜ਼ ਇਹ ਨਾ ਹੋਵੇ that ਮੈਂ ਗਲਤ ਆ ਮੈਂ ਚੰਗਾ ਪਰਸਨ ਨਹੀਂ ਸੋ what that does is reinforces bad behavior ਬਿਕਾਜ਼ ਫਿਰ ਉਸ ਟਾਈਮ ਤੁਸੀਂ ਲੇਬਲ ਦਿੱਤਾ ਨਿਆਣੇ ਨੂੰ ਬੈਡ ਅਟੈਂਸ਼ਨ ਕਦੋਂ ਮਿਲਦੀ ਹੈ ਫਿਰ ਨਿਆਣੇ ਨੂੰ ਜਦੋਂ ਉਹ ਬੈਡ ਆ ਰਾਈਟ ਇੰਟਰਸਟਿੰਗ ਕਿ ਕਿਉਂਕਿ ਐਜ਼ ਅ ਪੇਰੈਂਟਸ ਅਸੀਂ ਹਰਪ੍ਰੀਤ ਹਮੇਸ਼ਾ ਇਹੀ ਸੋਚਦੇ ਹਾਂ ਵੀ ਬੱਚਾ ਡਿਸਿਪਲਿਨ ਰਹੇ ਵੇਜ਼ ਅਸੀਂ ਕਿਹੜੇ ਉਹਦੇ ਲਈ ਚੂਜ਼ ਕਰ ਰਹੇ ਹਾਂ ਉਹਨਾਂ ਵੱਲ ਅਸੀਂ ਧਿਆਨ ਨਹੀਂ ਦਿੰਦੇ ਕਈ ਵਾਰ ਜਿਹੜੇ ਤਰੀਕੇ ਅਸੀਂ ਚੂਜ਼ ਕਰਦੇ ਹਾਂ ਜਿਹਦੇ 'ਚ ਪਨਿਸ਼ਮੈਂਟ ਹੈ ਕੰਪੈਰੀਜ਼ਨ ਹੈ ਜਾਂ ਬੱਚੇ ਨੂੰ ਕਹਿਣਾ ਤੇਰੀ ਉਮਰ 'ਚ ਅਸੀਂ ਇੱਦਾਂ ਕਰਦੇ ਸੀ ਤੂੰ ਇੱਦਾਂ ਨਹੀਂ ਕਰਦਾ ਜਾਂ ਇੱਦਾਂ ਨਹੀਂ ਕਰਦੀ ਆਈ ਥਿੰਕ ਇਹ ਜਿਹੜੇ ਨੇ ਇਨਇਫੈਕਟਿਵ ਤਰੀਕੇ ਹੈਗੇ ਆ ਫਿਰ ਵੈਰੀ ਇਨਇਫੈਕਟਿਵ ਰਾਈਟ ਵੈਰੀ ਇਨਇਫੈਕਟਿਵ ਫਿਰ ਜਿਹੜੀ ਤੁਹਾਡੀ ਕਨੈਕਸ਼ਨ ਆਪਾਂ ਪਿਛਲੀ ਵਾਰੀ ਗੱਲ ਕੀਤੀ ਸੀ ਉਹ ਟੁੱਟ ਜਾਂਦੀ ਆ ਪਰ ਜੇ ਤੁਸੀਂ ਆਪਣੇ ਨਿਆਣੇ ਨਾਲ ਰਿਸਪੈਕਟ ਨਾਲ ਗੱਲ ਕਰਦੇ ਇਹ ਥੋੜ੍ਹਾ ਆ ਜੇ ਉਹਨਾਂ ਨੇ ਗਲਤੀ ਕੀਤੀ ਤੁਸੀਂ ਨਿਆਣੇ ਨੂੰ ਡਿਸਰਿਸਪੈਕਟ ਕਰਨਾ ਆ ਉਹਨੂੰ ਛੋਟੇ ਬਣਾਉਣਾ ਹੁਣ ਆਪਾਂ ਆ ਜੇ ਆਪਾਂ ਘਰ ਆਉਂਦੇ ਹਾਂ ਜੇ ਸਾਡਾ ਹਸਬੈਂਡ ਘਰ ਆਵੇ ਅਤੇ ਆਪਾਂ ਸਾਰਾ ਕੰਮ ਕੀਤਾ ਅਤੇ ਉਹ ਕਹੇ
ਪਰ ਤੂੰ ਕੱਪੜੇ ਨਹੀਂ ਧੋਤੇ, ਆ ਨਹੀਂ ਕੀਤਾ, ਫਿਰ ਸਾਡੇ ਦਿਮਾਗ 'ਚ ਉਹੀ ਪੈ ਜਾਂਦਾ, ਮੈਂ ਆ ਨਹੀਂ ਕੀਤਾ, ਉਹ ਨਹੀਂ ਚੇਤਾ ਰਹਿੰਦਾ ਜਿਹੜਾ ਵਧੀਆ ਕੀਤਾ। ਜੀ ਜੀ। ਸੋ ਨਿਆਣੇ ਸੇਮ ਆ, ਇਹ ਤੂੰ ਸਕੂਲ ਨਹੀਂ ਕੀਤਾ, ਆਪਣਾ ਕੰਮ ਨਹੀਂ ਕੀਤਾ, ਆ ਨਹੀਂ ਕੀਤਾ, ਪਰ ਸਵੇਰ ਨੂੰ ਉੱਠ ਕੇ ਬਰੱਸ਼ ਬਰਸੋਨਾ ਕਰ ਲਿਆ, ਲੜੇ ਨਹੀਂ ਤੁਸੀਂ ਆਸ ਵਿੱਚ ਹੀ ਸਿਬਲਿੰਗਸ ਬੋਲਦੇ ਸੀਗੇ ਸਵੇਰੇ, ਚੰਗਾ ਲੱਗਾ। ਵੀ ਡੋਂਟ ਫੋਕਸ ਔਨ ਦੈਟ ਸਟਫ। ਪੋਜ਼ਿਟਿਵ ਤੇ ਨਹੀਂ ਅਸੀਂ ਫੋਕਸ ਕਰਦੇ, ਅਸੀਂ ਹਮੇਸ਼ਾ ਬੱਚੇ ਨੇ ਗਲਤੀਆਂ ਤਾਂ ਕਰਨਗੇ ਹੀ, ਬੱਚਿਆਂ ਨੇ ਤਾਂ ਗਲਤੀਆਂ ਕਰਨੀਆਂ, ਪਰ ਉਹਨਾਂ ਗਲਤੀਆਂ ਨੂੰ ਹੀ ਅਸੀਂ ਹਾਈਲਾਈਟ ਕਰਦੇ ਰਹਿੰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਤੂੰ ਅੱਜ ਸਾਰੇ ਦਿਨ ਦੇ ਵਿੱਚ ਆਹ 2 ਕੰਮ ਚੰਗੇ ਕੀਤੇ ਹੈ, ਚਲ ਕੋਈ ਗੱਲ ਨਹੀਂ, ਜੇ ਤੂੰ ਇੱਕ ਗਲਤੀ ਕੀਤੀ ਇਹਨੂੰ ਵੀ ਸੁਧਾਰਿਆ ਜਾ ਸਕਦਾ, ਪਰ ਸਾਡਾ ਜਿਹੜਾ ਫੋਕਸ ਹੈ ਉਹ ਗਲਤੀ ਤੇ ਰਹਿੰਦਾ। ਤੇ ਰਿਸਰਚ ਸ਼ੋਜ਼ ਲਾਈਕ ਇਹ ਗੱਲ ਬਹੁਤ ਰਿਸਰਚ ਉਹਨਾਂ ਨੇ ਕੀਤਾ ਆ ਦੈਟ ਜਦੋਂ ਤੁਸੀਂ ਗਲਤੀਆਂ ਤੇ ਫੋਕਸ ਕਰਦੇ ਆ ਨਿਆਣਿਆਂ ਤਾਂ ਬਹੁਤ ਮਾੜਾ ਅਸਰ ਪੈਂਦਾ, ਤੇ ਜਿੰਨਾ ਤੁਸੀਂ ਨੈਗੇਟਿਵ ਤੇ ਫੋਕਸ ਕਰਦੇ, ਜੇ ਤੁਸੀਂ ਸਵਿਚ ਕਰਕੇ ਆਪਣੇ ਉਹਨਾਂ ਦੀ ਪੋਜ਼ਿਟਿਵ ਚੀਜ਼ਾਂ ਤੇ ਫੋਕਸ ਕਰਦੇ, ਵੈਰੀ ਸਿੰਪਲ, ਲਾਈਕ ਸਵੇਰ ਨੂੰ ਤੁਸੀਂ ਲੜੇ ਨਹੀਂ, ਮੈਨੂੰ ਬਹੁਤ ਚੰਗਾ ਲੱਗਾ, ਉਹ ਜਦੋਂ ਤੁਸੀਂ ਸਕੂਲੋਂ ਆਏ ਆਪਣਾ ਬੈਕਪੈਕ ਰੱਖਤਾ, ਬਹੁਤ ਵਧੀਆ ਲੱਗਾ, ਉਹ ਫਿਰ ਰੀਇਨਫੋਰਸ ਕਰਦਾ ਉਹ ਬਿਹੇਵੀਅਰ। ਹਰਪ੍ਰੀਤ, ਕਈ ਵਾਰੀ ਪੇਰੈਂਟਸ ਜਾਣੇ ਅਣਜਾਣੇ ਦੇ ਵਿੱਚ, ਜਾਣ ਬੁੱਝ ਕੇ ਤਾਂ ਚਲੋ ਪੇਰੈਂਟਸ ਕਦੇ ਵੀ ਮਾੜਾ ਨਹੀਂ ਕਰਨਗੇ ਆਪਣੇ ਬੱਚਿਆਂ ਦਾ, ਲੇਕਿਨ ਅਨਨੋਇੰਗਲੀ ਕੀ ਇਹ ਗੱਲ ਸਹੀ ਹੈ ਕਿ ਬੱਚਿਆਂ ਦੇ ਵਿੱਚ ਬੈਡ ਬਿਹੇਵੀਅਰ ਜਿਹੜਾ ਹੈਗਾ ਉਹਨੂੰ ਇਨਕਰੇਜ ਕਰ ਦਿੰਦੇ ਨੇ? Yeah, sometimes, for sure. So there's lots of different parenting styles, ਕਾਫੀ different parenting styles ਹੁੰਦੇ ਆ। Specifically, I'll talk about 3. Okay. ਤੇ ਜਿਹੜਾ ਪਹਿਲਾ ਆ ਉਹ permissive parenting ਆ। Permissive parenting ਦਾ ਮਤਲਬ ਇਹ ਆ ਜਿਹੜਾ demand ਆ ਨਿਆਣਿਆਂ ਤੋਂ ਉਹ low ਆ, ਪਰ ਜਿਹੜਾ reaction ਆ ਉਹ high ਆ। So ਜਦੋਂ ਨਿਆਣੇ ਕੁਛ ਕਰਦੇ ਆ, ਸਹੀ ਖਲਾਰਾ ਪਾਤਾ ਉਹਨਾਂ ਨੇ, ਤੇ ਤੁਸੀਂ ਕਹਿੰਦੇ ਚੱਲ ਕੋਈ ਨਹੀਂ ਖਲਾਰਾ ਪਾਤਾ ਮੈਂ ਚੱਕ ਲੈਂਦੀ ਆ, ਤੁਸੀਂ ਉੱਧਰ ਜਾ ਕੇ ਖੇਲ ਲਓ, ਰਾਈਟ? ਜਾਂ ਨਿਆਣਾ ਕਹਿੰਦਾ ਮੈਂ ਹੁਣੀ ਆ ਲੈਣਾ, ਤੁਸੀਂ ਜਾ ਕੇ ਲੈ ਲੈਂਦੇ ਆ। ਜੇ ਉਹ ਐਲਤ ਕਰਦੇ ਆ ਤੇ ਤੁਸੀਂ ਕਹਿੰਦੇ ਚੱਲ ਕੋਈ ਨਹੀਂ, ਨਿਆਣੇ ਆ ਐਲਤਾਂ ਕਰਦੇ ਆ। ਸੋ there is no limit, there's no consequence, there's no boundaries, ਤੇ ਉਹ ਨਿਆਣੇ ਆਪਣੀ ਮਰਜ਼ੀ ਕਰਦੇ ਆ। ਇਹ 'ਚ ਬਹੁਤ ਨੈਗੇਟਿਵ ਇੰਪੈਕਟ ਪੈਂਦਾ ਨਿਆਣਿਆਂ 'ਤੇ। ਜਦੋਂ ਨਿਆਣੇ ਬੜੇ ਹੁੰਦੇ ਆ ਉਹਨਾਂ ਦੀ ਸੈਲਫ ਅਸਟੀਮ ਲੋ ਹੁੰਦੀ ਆ, ਉਹਨਾਂ ਨੂੰ ਜ਼ਿੰਮੇਵਾਰੀ ਨਹੀਂ ਲੈਣੀਆਂ ਆਉਂਦੀਆਂ, ਅਤੇ ਜਦੋਂ ਉਹ ਕੋਈ ਗਲਤ ਕੰਮ ਕਰਦੇ ਆ ਉਹਨਾਂ ਨੂੰ ਆਪਦੀ ਜ਼ਿੰਮੇਵਾਰੀ ਉਹ 'ਚ ਨਹੀਂ ਲੈਣੀ ਆਉਂਦੀ, ਨਾ ਉਹ ਆਪਣੇ ਪੇਰੈਂਟਸ ਨੂੰ ਰਿਸਪੈਕਟ ਕਰਦੇ ਆ, ਨਾ ਉਹਨਾਂ ਨੂੰ ਆਪਣੇ ਪੇਰੈਂਟਸ ਯਕੀਨ ਆ that ਉਹ ਕੁਛ ਕਰ ਸਕਦੇ ਆ ਉਹਨਾਂ ਲਈ। So then they don't share. So I find this one to be the most significant in that sense, right? ਜਦੋਂ no control. So sometimes people ਇਹ ਸੋਚਦੇ, ਜਦੋਂ ਆਪਾਂ ਕਹਿੰਦੇ ਨਿਆਣਿਆਂ ਨੂੰ ਤੁਸੀਂ ਪਿਆਰ ਨਾਲ ਬੋਲੋ, ਉਹ ਇਹ ਸੋਚਦੇ ਆ that ਤੁਸੀਂ ਨਿਆਣਿਆਂ ਦੇ ਫਰੈਂਡ ਬਣੋ। ਆਪਾਂ ਅੱਗੇ ਵੀ ਗੱਲ ਕੀਤੀ ਸੀ, ਰਾਈਟ? ਪਰ ਨੋ, ਆਹ ਜਿਹੜੇ ਪੇਰੈਂਟਿੰਗ ਸਟਾਈਲ ਆ, no control, no limit, ਜੋ ਉਹਨਾਂ ਨੇ ਕਿਹਾ ਤੁਸੀਂ ਉਹਦੇ ਅਕੋਰਡਿੰਗ ਕਰੀ ਜਾਓ। yes, ਸੋ ਇਹ ਠੀਕ ਨਹੀਂ ਹੈ। no, because they're not learning anything. ਤੇ ਫਿਰ ਜਦੋਂ ਉਹਨਾਂ ਨੇ ਦੁਨੀਆ 'ਚ ਜਾਣਾ, ਬਾਹਰ ਜਾਣਾ, ਉਹ ਕਿਸੇ ਨੂੰ ਉਹਨਾਂ ਦੀ ਤਾਂ ਸੁਣਨੀ ਨਹੀਂ, ਫਿਰ ਉਹਨਾਂ ਨੂੰ ਇੰਪੈਕਟ ਪੈਣਾ ਆ। ਸਹੀ ਗੱਲ, ਰਾਈਟ? So that one, and then another one is authoritarian, and I think ਸਾਡੇ community 'ਚ ਇਹ ਬਹੁਤ ਚੱਲਦਾ। ਅੱਛਾ। ਤੇ ਇਹ ਹੈਗਾ ਜਦੋਂ ਆਪਾਂ ਝਟਕੇ ਮਾਰਦੇ ਹਾਂ, ਦਬ ਕੇ ਮਾਰਦੇ ਹਾਂ, ਇਹ ਫਲਾਣੇ ਦੇ ਨਿਆਣੇ ਇੱਦਾਂ ਦੇ ਆ, ਤੁਸੀਂ ਇੱਦਾਂ ਦੇ ਆ, ਮੈਂ ਬੌਸ ਹਾਂ, ਜੋ ਮੈਂ ਮਰਜ਼ੀ ਕਹੀ ਜਾਵਾਂ, ਤੁਹਾਨੂੰ ਲਿਸਨ ਕਰਨਾ ਪੈਣਾ। And the impact of this is ਨਿਆਣੇ ਫਿਰ either ਮੋੜੇ ਬੋਲਦੇ ਨਹੀਂ, ਕੁਛ ਨਹੀਂ ਕਹਿੰਦੇ, ਜਾਂ ਅਗਰੈਸਿਵ ਹੋਣ ਲੱਗ ਜਾਂਦੇ ਆ। ਫਿਰ ਜਦੋਂ ਪੇਰੈਂਟਸ ਕਹਿੰਦੇ ਆ ਮੇਰਾ ਮੁੰਡਾ ਲੜਦਾ ਬਹੁਤ ਆ, ਚਲਾ ਚੀਜ਼ਾਂ ਮਾਰਦਾ, ਰਾਈਟ? or just in general very aggressive, and it changes the mind, brain development. So ਇਹ ਜਿਹੜੇ ਨਿਆਣੇ ਹੁੰਦੇ ਉਹਨਾਂ ਦੇ ਫਰੈਂਡਸ ਔਖੇ ਬਣਦੇ ਆ, ਸੈਲਫ ਅਸਟੀਮ ਲੋ ਹੁੰਦੀ ਆ, ਕਨੈਕਸ਼ਨਸ ਇੰਨੇ ਹੁੰਦੇ, ਸਕੂਲ 'ਚ ਸਫਰ ਕਰਦੇ, ਸਟਰਗਲ ਕਰਦੇ ਆ। So that's very impactful too, right? ਜੀ। So ਇੱਦਾਂ ਦਾ parent ਜੋ ਖਲਾਰਾ ਪਿਆ ਆ, ਉਹ ਕਹੂਗਾ ਇਹ ਤੁਹਾਨੂੰ ਪਤਾ ਨਹੀਂ ਖਲਾਰਾ ਪਿਆ ਆ, ਜਾਂ ਗੁੱਸੇ 'ਚ ਕਹੂਗਾ, ਇਹ ਜਾਂ ਲਾਈਕ ਗਰਮ ਹੋ ਕੇ। So ਇਹਦਾ expectation high, but result hot, right? But ਜਿਹੜਾ last one ਹੈ ਉਹ authoritative, right? ਉਹ expectation high ਤੇ response ਠੰਡਾ। ਅੱਛਾ। ਸੋ ਜਦੋਂ ਤੁਸੀਂ ਹੁਣ ਉਹ ਨਿਆਣੇ ਨੇ ਖਲਾਰਾ ਪਾਇਆ ਆ, ਤੁਸੀਂ ਕਹਿਣਾ ਤੁਸੀਂ ਖਲਾਰਾ ਪਾਇਆ ਆ, ਜਿੰਨਾ ਚਿਰ ਤੁਹਾਡਾ ਖਲਾਰਾ ਨਹੀਂ ਚੱਕ ਹੁੰਦਾ ਉਨਾ ਚਿਰ ਤੁਸੀਂ ਵੀਡੀਓ ਗੇਮ ਨਹੀਂ ਖੇਡ ਸਕਦੇ, ਰਾਈਟ? ਸੋ ਦੇਰ ਇਜ਼ ਅ ਲਿਮਿਟ, ਦੇਰ ਇਜ਼ ਅ ਕੌਨਸੀਕੁਐਂਸ। ਤੇ ਜੇ ਤੁਸੀਂ ਨਹੀਂ ਚੱਕਦੇ ਆਪਣਾ ਖਲਾਰਾ, ਫਿਰ ਤੁਸੀਂ ਵੀਡੀਓ ਗੇਮ ਨਹੀਂ ਖੇਡ ਸਕਦੇ। ਸੋ ਆਹ ਜਿਹੜਾ
this is very hard as a parent because ਆਪਾਂ stressed ਹੁੰਦੇ ਆ ਥੱਕੇ ਹੁੰਦੇ ਆ ਤੇ ਜਦੋਂ ਤੁਸੀਂ ਨਿਆਣੇ ਨੂੰ ਕਹਿੰਦੇ ਨਹੀਂ ਤੁਸੀਂ ਇਹ ਨਹੀਂ ਕਰਨਾ ਉਹ ਵੀ ਮੋੜੇ ਲੜਦੇ ਆ ਉੱਚੀ ਬੋਲਣ ਲੱਗ ਜਾਂਦੇ ਆ ਫਿਰ ਤੁਸੀਂ ਕਹਿੰਦੇ then validate them you want to play but you can't that sucks ਸੋ ਜਿਹੜਾ ਥਰਡ ਤਰੀਕੇ ਦੀ ਤੁਸੀਂ ਗੱਲ ਕੀਤੀ ਹੈ ਹਰਪ੍ਰੀਤ ਤੁਹਾਨੂੰ ਮਤਲਬ ਤੁਹਾਡੀ ਨਜ਼ਰ ਦੇ ਵਿੱਚ ਇਹ ਤਰੀਕਾ ਸਹੀ ਹੈ yes ਪਰ ਹੁਣ ਬਹੁਤ ਘਰਾਂ ਦੇ ਵਿੱਚ ਹੁੰਦਾ ਕੀ ਹੈ ਜਿਵੇਂ ਤੁਸੀਂ ਕਿਹਾ ਕਿ ਨਿਆਣੇ ਅੱਗੋਂ ਲੜਦੇ ਆ ਜੇ ਤੁਸੀਂ ਉਹਨਾਂ ਨੇ ਖਲਾਰਾ ਪਾਤਾ ਜਾਂ ਤੁਸੀਂ ਵੱਡਾ ਬੱਚਾ ਹੈ ਤੁਹਾਡਾ ਟੀਨੇਜਰ ਬੱਚਾ ਤੁਸੀਂ ਉਹਨੂੰ ਕਹਿੰਦੇ ਹੋ ਕਿ ਇਹ ਵਾਲਾ ਕੰਮ ਤੂੰ ਕਰ ਦੇ ਜਾਂ ਆਪਣਾ ਬੈਗ ਤੂੰ ਸਹੀ ਜਗ੍ਹਾ ਰੱਖਿਆ ਕਰ ਜਦੋਂ ਆਉਣਾ ਹੈ ਸਕੂਲ ਤੋਂ ਆਪਣੀ ਜੈਕਟ ਆਪਣੇ ਸ਼ੂਜ਼ ਸਹੀ ਜਗ੍ਹਾ ਰੱਖਿਆ ਕਰ ਤੁਸੀਂ ਹਰ ਰੋਜ਼ ਕਹਿ ਰਹੇ ਹੋ ਲੇਕਿਨ ਫਿਰ ਵੀ ਉਹਦਾ ਕੋਈ ਰਿਜ਼ਲਟ ਨਹੀਂ ਨਿਕਲ ਰਿਹਾ ਐਸੀ ਹਾਲਾਤ ਦੇ ਵਿੱਚ ਪੇਰੈਂਟਸ ਨੂੰ ਇਹ ਵੀ ਪਤਾ ਹੈ ਵੀ ਜੇ ਅਸੀਂ ਇਹਨਾਂ ਨੂੰ ਜ਼ਿਆਦਾ ਝਿੜਕਿਆ ਤਾਂ ਇਹਨਾਂ ਨੇ ਅੱਗੋਂ ਬੋਲਣਾ ਕਿਉਂਕਿ ਹੁਣ ਏਜ ਜੋ ਹੈਗੀ ਹੈ ਸੋ ਫਿਰ ਕੀ ਕੀਤਾ ਜਾਏ okay so that example ਘਰ ਆਉਂਦੇ ਆ is a little older person child right ਤੇ ਉਹ ਆਪਣਾ ਬੈਗ ਨਹੀਂ ਰੱਖਦਾ ਫਿਰ ਤੁਸੀਂ ਉਹਨਾਂ ਨੂੰ ਕਹਿ ਸਕਦੇ ਆ listen ਆਪਾਂ ਘਰ ਇਕੱਠੇ ਰਹਿੰਦੇ ਆ ਸਾਡੇ ਘਰ ਦਾ ਇਹ ਰੂਲ ਆ ਇਹ ਐਕਸਪੈਕਟੇਸ਼ਨ ਆ ਤੇ ਤੇਰੀ ਜ਼ਿੰਮੇਵਾਰੀ ਆ ਆਪਣਾ ਬੈਗ ਚੱਕਣਾ ਗਾਂ ਵਾਸਤੇ ਜੇ ਤੁਸੀਂ ਆਪਣਾ ਬੈਗ ਨਹੀਂ ਚੱਕਿਆ ਮੈਂ I don't know game ਨਹੀਂ ਖੇਲ ਸਕਦੇ ਜਾਂ ਤੁਸੀਂ ਆ ਨਹੀਂ ਕਰ there has to be a consequence to that action right sometimes something called natural consequence so for example 2-3 ਦਿਨ ਹੋ ਗਏ ਤੇ ਮੇਰਾ ਮੁੰਡਾ ਮੈਨੂੰ ਕਹਿੰਦਾ ਮੰਜੇ 'ਚ ਸੀ ਕਹਿੰਦਾ ਹਾਂ ਮਾਂ ਮੈਂ ਸਟੱਡੀ ਨਹੀਂ ਕੀਤਾ right so it was too late ਫਿਰ ਮੈਂ ਹੁਣ ਉਹਨੂੰ ਕਹਿ ਥੋੜ੍ਹਾ ਸਕਦੀ ਸੀ ਹੁਣ ਤੂੰ ਕਰ ਲੈ ਸਟੱਡੀ ਜੀ ਤਾਂ ਕਰਦਾ ਸੀ that ਨਾ ਫੇਲ ਹੋਵੇ right but natural consequence ਜੇ ਤੁਸੀਂ ਨਹੀਂ ਸਟੱਡੀ ਕੀਤੀ ਮੈਂ ਉਹਨੂੰ ਕਿਹਾ ਮੈਂ ਕਿ ਹੁਣ ਦੋ ਹੀ ਚੀਜ਼ਾਂ ਹੋ ਸਕਦੀਆਂ ਇੱਕ ਤੂੰ ਸਵੇਰ ਨੂੰ ਉੱਠ ਕੇ ਸਟੱਡੀ ਕਰ ਸਕਦਾ ਆ ਜਾਂ ਦੋ ਸਕੂਲੇ ਜਾ ਸਕਦਾ ਤੇ ਮੇਬੀ ਫੇਲ ਹੋ ਸਕਦਾ ਉਹ ਤੇਰੀ ਮਰਜ਼ੀ ਆ ਸੋ ਉਹ ਸਵੇਰੇ early ਉੱਠਿਆ ਉਹਨੇ ਪੜ੍ਹਿਆ ਤੇ and he got 12 out of 12 but ਉਹਦਾ ਮੈਂ ਉਹਨੂੰ ਇਨਫੋਰਮੇਸ਼ਨ ਦਿੱਤਾ ਐਂਡ ਤੇ ਉਹਦੀ ਚੋਇਸ ਸੀ ਸੋ ਚੋਇਸ ਦੇਤੀ ਕਿ ਇਧਰ ਤੂੰ ਸਵੇਰੇ ਉੱਠ ਕੇ ਪੜ੍ਹ ਲੈ ਜਾਂ ਫਿਰ ਤੂੰ ਬਿਨਾਂ ਪੜ੍ਹੇ ਚਲਾ ਜਾ ਜੀ ਤਾਂ ਉਹਦਾ ਕਰਦਾ ਸੀ ਹੁਣੀ ਤੂੰ ਕੋਈ ਨਹੀਂ ਅੱਧਾ ਘੰਟਾ ਜਾਗ ਲੈ ਲਾਈਕ but ਫਿਰ ਉਹ ਸਹੀ ਨਹੀਂ ਸੀ because then I'm giving him no limit no consequence for the behavior we don't want our kids to fail but he has to learn right ਜਦੋਂ ਯੂਨੀਵਰਸਿਟੀ ਜਾਣਾ ਉਦੋਂ ਥੋੜ੍ਹਾ ਆਪਾਂ ਉਹਨਾਂ ਦੇ ਮਗਰ ਹੋਣਾ ਤਾਂ ਇਹ ਤੈਨੂੰ ਸਟੱਡੀ ਕਰਨਾ ਪੈਣਾ ਤੈਨੂੰ ਇੱਦਾਂ ਕਰਨਾ ਪੈਣਾ no so even with the backpack he has to learn ਮੈਨੂੰ ਲੱਗਦਾ ਹੈ ਹਰਪ੍ਰੀਤ ਲੈ ਦੇ ਕੇ ਨਾ ਗੱਲ ਜਿਹੜੀ ਹੈਗੀ ਸਾਰੀ ਪੇਰੈਂਟਸ ਦੇ ਬਿਹੇਵੀਅਰ ਤੇ ਹੀ ਆ ਜਾਂਦੀ ਹੈ ਜਦੋਂ ਬੱਚਿਆਂ ਨੂੰ ਡਿਸਪਲਿਨ ਕਰਨਾ ਸੋ ਪਹਿਲਾਂ ਆਪਣੀਆਂ ਸਟ੍ਰੈਟਜੀਜ਼ ਬਣਾਉਣੀਆਂ ਪੈਣੀਆਂ ਐਜ਼ ਪੇਰੈਂਟਸ ਕਿ ਆਪ ਸਿੱਖਣਾ ਪੈਣਾ ਕਿ ਕਿਹੜੀ ਸਟ੍ਰੈਟਜੀ ਸਹੀ ਹੈ ਜਿਵੇਂ ਤੁਸੀਂ ਆਪਣੀ ਐਗਜ਼ਾਮਪਲ ਦਿੱਤੀ ਹੈ ਕਿ ਉਸ ਟਾਈਮ ਤੇ ਇਹ ਵੀ ਹੋ ਸਕਦਾ ਸੀ ਕਿ ਤੁਸੀਂ ਬਹੁਤ ਗੁੱਸੇ ਦੇ ਵਿੱਚ ਆ ਜਾਂਦੇ ਕਿ ਤੂੰ ਕਿਉਂ ਨਹੀਂ ਪੜ੍ਹਿਆ ਸਾਰਾ ਦਿਨ ਤੇਰੀ ਗਲਤੀ ਹੈ ਕਿਉਂ ਨਹੀਂ ਤੂੰ ਟਾਈਮ ਸਪੈਂਡ ਕੀਤਾ ਪੜ੍ਹਨ ਤੇ ਪਰ ਬੱਚੇ ਨੂੰ ਚੋਇਸ ਦੇਣੀ ਸੋ ਐਜ਼ ਅ ਮਦਰ ਐਜ਼ ਅ ਫਾਦਰ ਉਸ ਟਾਈਮ ਮੈਨੂੰ ਲੱਗਦਾ ਆਪਣੀਆਂ ਜਿਹੜੀ ਆਪਣੇ ਤਰੀਕੇ ਆ ਉਹਨਾਂ ਨੂੰ ਜ਼ਿਆਦਾ ਪੋਲਿਸ਼ ਕਰਨ ਦੀ ਜ਼ਰੂਰਤ ਹੈ ਕਿ ਅਸੀਂ ਕੀ ਕਰਨਾ ਹੈਗਾ because that's your emotion right ਪਰ ਜੇ ਆਪਾਂ ਸੋਚਦੇ ਆ ਆਪਾਂ ਇਹ ਤੋਂ ਬਿਹੇਵੀਅਰ ਕਿਹੜਾ ਚਾਹੁੰਦੇ ਆ ਤੇ ਮੈਂ ਇਹ ਚਾਹੁੰਦੀ ਸੀ ਉਹ ਗੁੱਡ ਕਰੇ ਰਾਈਟ ਜੇ ਮੈਂ ਹੁਣ ਇਹ ਨਾਲ ਲੜੂੰਗੀ ਇਹਨੂੰ ਅਪਸੈਟ ਕਰੂੰਗੀ ਇਹਨੇ ਨਾ ਸੌਣਾ ਆ ਨਾ ਸਵੇਰ ਨੂੰ ਫਿਰ early ਉੱਠਣਾ ਆ ਰਾਈਟ ਸੋ ਯੂ ਹੈਵ ਟੂ ਥਿੰਕ ਲਾਈਕ ਵਾਟ ਇਜ਼ ਮਾਈ ਇੰਟੈਂਸ਼ਨ ਮੈਂ ਇਹ ਤੋਂ ਕੀ ਚਾਹੁੰਦੀ ਹਾਂ ਕੀ ਸਿਖਾਉਣਾ ਚਾਹੁੰਦੀ ਹਾਂ ਤੁਸੀਂ ਹਰਪ੍ਰੀਤ ਦੱਸੀਆਂ ਕਿ ਪੈਰੈਂਟਿੰਗ ਸਟਾਈਲ ਕਿਹੜੇ ਹੈਗੇ ਆ ਕਿਹੜੀਆਂ ਟੈਕਨੀਕਸ ਹੈਗੀਆਂ ਨੇ ਜੇ ਆਪਾਂ ਜਿਹੜੇ ਸਾਡੇ ਸੁਣਨ ਵਾਲੇ ਹੈਗੇ ਹੁਣ ਹਰ ਇੱਕ ਦੇ ਘਰ ਬੱਚੇ ਹੈਗੇ ਆ ਸਭ ਨੂੰ ਹੁੰਦਾ ਵੀ ਸਾਨੂੰ ਕੁਝ ਐਸੀਆਂ ਟਿਪਸ ਮਿਲਣ ਕੁਝ ਐਸੀਆਂ ਹੈਲਦੀ ਸਟ੍ਰੈਟਜੀਜ਼ ਮਿਲਣ ਜਿਹੜੀਆਂ ਅਸੀਂ ਯੂਜ਼ ਕਰ ਸਕੀਏ ਆਪਣੀ ਡੇ ਟੂ ਡੇ ਲਾਈਫ ਦੇ ਵਿੱਚ ਸੋ ਕਿਹੜੀਆਂ ਉਹ ਹੈਲਦੀ ਸਟ੍ਰੈਟਜੀਜ਼ ਹੈਗੀਆਂ ਸੋ ਜਿਹੜਾ ਤੁਸੀਂ ਐਗਜ਼ਾਮਪਲ ਦਿੱਤਾ ਸੀ that ਜੇ ਕੋਈ ਨਿਆਣਾ ਮੋੜ ਉਹੀ ਗੱਲ ਕਰੀ ਜਾਂਦਾ ਰਾਈਟ ਫਿਰ ਤੁਸੀਂ ਆਪਣੇ ਨਿਆਣੇ ਨਾਲ ਬਹਿ ਕੇ ਗੱਲ ਕਰੋ ਚੋਇਸ ਦਿਓ ਕਿ ਲਿਸਨ ਤਾਂ ਤੁਹਾਡਾ ਥੋੜ੍ਹਾ ਜੀ ਕਰਦਾ ਤਾਂ ਮੈਂ ਮੋੜ ਉਹੀ ਗੱਲ ਕਰੀ ਜਾਵਾਂ ਗੁੱਸਾ ਵੱਧਦਾ ਆ ਰਾਈਟ ਸੋ ਗਿਵ ਹਿਮ ਅ ਚੋਇਸ ਸੇ ਓਕੇ ਲਿਸਨ 2-3 ਹਫ਼ਤੇ ਹੋ ਗਏ ਐਵਰੀ ਡੇ ਮੈਂ ਤੈਨੂੰ ਕਹਿੰਦੀ ਆਪਣਾ ਬੈਗ ਚੱਕ ਤੇ ਤੋਂ ਬੈਗ ਨਹੀਂ ਚੱਕ ਹੁੰਦਾ ਰਾਈਟ ਸੋ ਵਾਟ ਡੂ ਯੂ ਥਿੰਕ ਕੀ ਕਰੀਏ ਇਸ ਗੱਲ ਬਾਰੇ ਜਾਂ ਹੁਣ ਤੁਹਾਡਾ ਇਹ TV ਕੈਂਸਲ ਕਰੀਏ ਜਾਂ you know the hook more ਰੱਖ ਦਈਏ closet 'ਚ ਰੱਖਣਾ like ਤੇਰਾ ਕੀ ਆਈਡੀਆ ਹੈ ਆਪਾਂ ਇਹ ਕਿੱਦਾਂ solve ਕਰੀਏ problem communication yeah and choices right ਫਿਰ ਨਾਲੇ ਫਿਰ ਨਿਆਣੇ ਦਾ ਰਿਸਪੈਕਟ ਵੱਧਦਾ ਆ ਨਾਲੇ ਉਹਨਾਂ ਦੀ ਇੰਡੀਪੈਂਡੈਂਸ ਵੱਧਦੀ ਆ ਦਾ ਸਾਡੇ ਮਾਮ ਸਾਨੂੰ ਪੁੱਛਦੇ ਆ ਤੇ ਨਾਲੇ ਉਹਨਾਂ ਦੀ ਫਿਰ ਜ਼ਿੰਮੇਵਾਰੀ ਵੱਧਦੀ ਆ because now they're part of the plan ਉਹਨਾਂ ਨੇ ਆਪ ਕਿਹਾ that okay mom ਅੱਜ ਫਿਰ ਮੈਂ ਨਹੀਂ TV ਦੇਖਦਾ ਜਿੰਨਾ ਚਿਰ ਮੇਰੇ ਤੋਂ ਬੈਗ ਨਹੀਂ ਇੱਕ ਹਫ਼ਤਾ ਰੱਖ ਹੁੰਦਾ right but the problem is it's really hard as a parent right ਹੋ ਰਿਹਾ ਤੁਸੀਂ ਨਿਆਣੇ ਦੀ ਗੱਲ ਸੁਣੋ so ਜਦੋਂ ਆਪਾਂ ਨਿਆਣੇ ਨੂੰ ਕਹਿੰਦੇ ਆ ਤੁਸੀਂ ਇੱਦਾਂ ਕਰੋ ਉਹ ਮੋੜੇ ਅਪਸੈਟ ਬਹੁਤ ਹੁੰਦੇ ਆ
ਨੋ ਮੈਂ ਟੀਵੀ ਦੇਖਣੀ ਆ ਜਾਂ ਨਹੀਂ ਮੈਂ ਬਾਹਰ ਜਾਣਾ ਮੈਂ ਨਹੀਂ ਇੱਦਾਂ ਕਰਨਾ ਯੂ ਨੋ ਦੇ ਆਲਵੇਜ਼ ਡੂ ਦਿਸ ਰਾਈਟ ਫਿਰ ਪੇਰੈਂਟਸ ਕਿਉਂਕਿ ਉਹ ਲਿਸਨ ਨਹੀਂ ਕਰਦੇ ਫਿਰ ਮੇਰੇ ਕੁਐਸਚਨ ਹੈ ਤੁਸੀਂ ਨਿਆਣੇ ਨੂੰ ਕਿੱਦਾਂ ਸਿਖਾਉਂਦੇ ਆ ਕਿੱਦਾਂ ਲਿਸਨ ਕਰੀਦਾ ਰਾਈਟ ਸਾਨੂੰ ਇਹ ਹੋ ਜਾਂਦਾ ਆਪਾਂ ਬੜੇ ਆ ਇਹ ਛੋਟੇ ਆ ਇਹਨਾਂ ਨੂੰ ਹੈਵ ਟੂ ਆ ਪਰ ਜੇ ਉਹਨਾਂ ਨੂੰ ਕਦੇ ਐਕਸਪੀਰੀਅੰਸ ਨਹੀਂ ਹੋਇਆ ਤੁਹਾਨੂੰ ਕਿੱਦਾਂ ਕੌਣ ਲਿਸਨ ਕਰਦਾ ਆ ਉਹ ਫਿਰ ਬੈਕ ਨਹੀਂ ਦੇ ਸਕਦੇ ਰਾਈਟ ਠੀਕ ਸੋ ਹਰਪ੍ਰੀਤ ਟਾਈਮ ਆਊਟ ਬੜਾ ਆਪਣੇ ਘਰਾਂ ਦੇ ਵਿੱਚ ਕਾਮਨ ਇੱਕ ਚੀਜ਼ ਹੈਗੀ ਹੈ ਵੀ ਬੱਚੇ ਨੇ ਕੁਝ ਗਲਤ ਕਰਤਾ ਟਾਈਮ ਆਊਟ ਕਰ ਦਿਓ ਸਹੀ ਹੈ ਇਹ ਟੈਕਨੀਕ ਕੋਈ ਕਹਿੰਦੇ ਸਹੀ ਆ so it's personal preference me personally I don't like timeouts ਮੇਰਾ ਦਿਲ ਇਹ ਕਹਿੰਦਾ ਜਦੋਂ ਤੁਸੀਂ ਕਿਸੇ ਨਿਆਣੇ ਨੂੰ ਟਾਈਮ ਆਊਟ ਦਿੰਦੇ ਆ ਤੁਸੀਂ ਉਹਨੂੰ ਸ਼ੇਮ ਕਰਦੇ ਆ that ਤੁਸੀਂ ਗਲਤ ਆ you're bad ਸਾਡਾ ਕੀ ਇੰਟੈਂਸ਼ਨ ਆ ਨਿਆਣੇ ਨੂੰ ਗੁੱਡ ਬਿਹੇਵੀਅਰ ਸਿਖਾਉਣਾ ਓਕੇ ਸੋ ਕਿੱਦਾਂ ਸਿਖਾ ਸਕਦੇ ਆ ਸੋ ਜੇ ਤੁਹਾਡੇ ਨਿਆਣੇ ਨੇ ਕੋਈ ਗਲਤ ਕੀਤੀ ਆ ਜੀ ਸਾਡੇ ਘਰ ਇੱਦਾਂ ਆ that ਜਿੱਦਾਂ ਟਾਈਮ ਆਊਟ ਨਹੀਂ ਦੇਣਾ ਇਹ ਬਟ ਟਾਈਮ ਆਊਟ ਡਿਫਰੈਂਟ ਤਰ੍ਹਾਂ ਦੇਣਾ ਆ ਲਾਈਕ ਤੂੰ ਆਪਣੇ ਰੂਮ 'ਚ ਜਾ ਕੇ ਬੁੱਕ ਪੜ੍ਹ ਲਾ ਤੇ ਜਦੋਂ ਤੂੰ ਤਿਆਰ ਆ ਆਪਾਂ ਫਿਰ ਗੱਲ ਕਰਾਂਗੇ ਹਰਪ੍ਰੀਤ ਇੱਕ ਹੋਰ ਬੜਾ ਵੱਡਾ ਮਸਲਾ ਜਿਹੜਾ ਅੱਜ ਕੱਲ੍ਹ ਆਉਂਦਾ ਪੇਰੈਂਟਸ ਨੂੰ ਬੱਚੇ ਐਂਡ ਸੋਸ਼ਲ ਮੀਡੀਆ ਉੱਥੇ ਡਿਸਿਪਲਿਨ ਬਹੁਤ ਹਾਰਡ ਹੋ ਜਾਂਦਾ ਉੱਥੇ ਪੇਰੈਂਟਸ ਨੂੰ ਕੀ ਕਰਨਾ ਚਾਹੀਦਾ I think you have to be very active for social media ਸੋ ਉੱਥੇ ਵੀ ਪੇਰੈਂਟਸ ਨੂੰ ਆਪ ਪਹਿਲਾਂ ਸੋਸ਼ਲ ਮੀਡੀਆ ਤੇ ਐਕਟਿਵ ਹੋਣਾ ਪੈਣਾ ਯੈਸ ਲਾਈਕ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਨਿਆਣੇ ਕਿਹੜੇ ਐਪਸ ਤੇ ਆ ਕਿੰਨਾ ਗੱਲਾਂ ਕਰਦੇ ਆ ਲਾਈਕ ਫॉर ਐਗਜ਼ਾਮਪਲ ਸਨੈਪਚੈਟ ਉਹਨਾਂ ਤੇ ਕੋਈ ਗਰੁੱਪ ਤਾਂ ਨਹੀਂ ਕਲਾਸ ਗਰੁੱਪਸ ਉਹ ਯੂ ਨੋ ਦੇਰ ਵੈਰੀ active groups right are they on Instagram who are their friends ਉਹ ਪਹਿਲਾਂ ਤੁਹਾਨੂੰ ਸਾਰਾ ਇਨਵੈਸਟੀਗੇਸ਼ਨ ਕਰਨਾ ਪੈਣਾ ਫਿਰ ਹੀ ਤੁਸੀਂ ਚੋਇਸ ਬਣਾ ਸਕਦੇ ਆ ਮੇਰਾ ਨਿਆਣਾ ਇਹ ਚੋਇਸ ਵਧੀਆ ਬਣਾ ਸਕਦਾ ਜੇ ਹੱਲੇ ਮੇਰਾ ਨਿਆਣਾ ਮੈਚੁਰ ਇਨਫ ਨਹੀਂ right ਉਹ ਵੀ ਫਿਰ ਵੀ ਤੁਹਾਡੇ ਤੇ ਹੁੰਦੀ ਆ because children are not developed enough to make those decisions on their own yeah ਸੋ ਉੱਥੇ ਵੀ ਪੇਰੈਂਟਸ ਨੂੰ ਆਪ ਦੇਖਣਾ ਪੈਣਾ ਵੀ ਹੁਣ ਅਸੀਂ ਬੱਚੇ ਕਿਹੜੀਆਂ ਐਪਸ ਯੂਜ਼ ਕਰ ਰਹੇ ਨੇ ਬੱਚੇ ਰਾਤ ਨੂੰ ਫੋਨ ਤਾਂ ਨਹੀਂ ਯੂਜ਼ ਕਰ ਰਹੇ ਯਾ ਤੇ ਜੇ ਰਾਤ ਨੂੰ ਫੋਨ ਯੂਜ਼ ਕਰਦੇ ਮੈਂ ਇਹ ਤੁਹਾਨੂੰ ਪੁੱਛਣਾ ਇਹ ਉਹਨਾਂ ਕੋ ਫੋਨ ਕਾਤੇ ਆ ਰਾਤ ਨੂੰ ਪਰ ਬੱਚੇ ਪੇਰੈਂਟਸ ਕਹਿ ਦਿੰਦੇ ਆ ਵੀ ਬੱਚੇ ਸੁਣਦੇ ਨਹੀਂ ਟੀਨੇਜਰ ਬੱਚੇ ਉਹ ਲੈ ਕੇ ਜਾਂਦੇ ਆ ਆਪਣੇ ਰੂਮ yeah so teenagers a little bit different right but you know some people ਉਹ ਆਪਣੇ ਇੰਟਰਨੈਟ ਬੰਦ ਕਰ ਦਿੰਦੇ ਆ okay you know 12 ਵਜੇ ਤੋਂ ਬਾਅਦ ਇੰਟਰਨੈਟ ਬੰਦ ਹੁੰਦਾ ਆ ਸੋ ਨਿਆਣੇ ਫਿਰ ਐਕਸੈਸ ਨਹੀਂ ਕਰ ਸਕਦੇ there's strategies but apne sometimes log keh dinde main ki kar sakde ha it's a very much you know sade control ch nahi sunde nahi because oh jehda kaam karna pena to you know build that relationship is very hard you know and the parents the fault of any oh different you know generation to aye ho background भी different ya ithe niane different ya fir thanu communication ਨਾਲ ਵਧਾਉਣੇ ਪੈਣੇ ਆ relationships Harpreet, anything in closing? In closing, I just want to say that when it comes to discipline, just be consistent, you know, and ਪਿਆਰ ਨਾਲ ਗੱਲ ਕਰਕੇ ਪਰ ਫਿਰ ਵੀ consequence ਹੋਣੇ ਚਾਹੀਦੇ ਆ ਤੇ ਜਦੋਂ ਆਪਾਂ ਗੁੱਸਾ ਨਿਆਣਿਆਂ 'ਚ ਕੱਢਦੇ ਆ ਉਹਦਾ always ਮਾੜਾ ਅਸਰ ਹੁੰਦਾ ਆ and I just want to thank everyone for listening and tuning in today. ਜੀ ਮੈਂ ਇਹ ਵੀ ਦੱਸ ਦਿਆਂ ਜੀ ਸਾਡੇ ਇਸ ਸ਼ੋਅ ਦੀ ਵੀਡੀਓ ਤੁਸੀਂ ਬਹੁਤ ਜਲਦ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਵੇਖ ਸਕੋਗੇ ਤੁਸੀਂ ਉੱਥੇ ਜੇ ਤੁਹਾਡਾ ਕੋਈ ਸਵਾਲ ਹੈ ਉੱਥੇ ਵੀ ਛੱਡ ਸਕਦੇ ਹੋ ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰ ਇਸੇ ਬੱਚਿਆਂ ਦੀ ਸੀਰੀਜ਼ ਦੇ ਵਿੱਚ ਜਦੋਂ ਹਰਪ੍ਰੀਤ ਹੋਰਾਂ ਨੂੰ ਲੈ ਕੇ ਆਈਏ ਜ਼ਿਆਦਾ ਦੇਰ ਤੁਹਾਡੀਆਂ ਕਾਲਸ ਲੈ ਸਕੀਏ ਤਾਂ ਕਿ ਤੁਹਾਡੇ ਵੱਧ ਤੋਂ ਵੱਧ ਸਵਾਲਾਂ ਦੇ ਜਿਹੜੇ ਨੇ ਆਨਸਰ ਕੀਤੇ ਜਾ ਸਕਣ ਹਰਪ੍ਰੀਤ ਥੈਂਕ ਯੂ ਸੋ ਮਚ ਫॉर योर टाइम